ਸੈਲੋ ਚ ਜਿਹੜੀ ਸਰਕਾਰਾਂ ਆਪਣੇ ਆਪ ਨੂੰ ਬਾਹਰ ਕੱਢਣ ਨੂੰ ਫਿਰਨ ਰਹੀਆਂ ਨੇ, ਮਤਲਬ ਕਿ ਜਿਹੜਾ ਰੱਖ ਰਖਾਅ ਲੈਣ ਦੇਣ ਨਾ, ਇੱਕ ਆਪਣਾ ਸ਼ੋਸ਼ਾ ਜਿਹਾ ਰੱਖਿਆ ਵੀ ਅਸੀਂ ਇਹਨਾਂ ਨੂੰ ਆਪਣੇ ਹੱਥਾਂ 'ਚ ਰੱਖਿਆ ਵਾ, ਸਰਕਾਰ ਇਹਨੂੰ ਆਪਣੇ ਹੱਥਾਂ 'ਚ ਛੱਡਣ ਦੀ ਤਿਆਰੀ 'ਚ ਬੈਠੀ ਆ, ਕਿਉਂਕਿ ਪਿੱਛੇ ਵੇਖੋ ਤੁਸੀਂ 26 ਮਾਰਕੀਟ ਕਮੇਟੀਆਂ ਜਿਹੜੀਆਂ ਪੰਜਾਬ ਦੀਆਂ ਸਰਕਾਰ ਨੇ ਭੰਗ ਕਰਤੀਆਂ। ਮਾਰਕੀਟ ਕਮੇਟੀਆਂ ਭੰਗ ਕਰਨ ਦਾ ਮਤਲਬ ਵੀ 26 ਜ਼ਿਲ੍ਹਿਆਂ ਦੀਆਂ ਮੰਡੀਆਂ ਜਿਹੜੀਆਂ ਉਹ ਮਾਰਕੀਟ ਕਮੇਟੀ, ਇੱਕ ਬਟਾਲਾ ਮਾਰਕੀਟ ਕਮੇਟੀ ਆ, ਉਹ ਥੋੜ੍ਹੇ ਉਹ ਕਿੰਨਾ ਮੰਡੀ ਸਿਸਟਮ ਆ, ਇੱਕ ਬਟਾਲੇ ਦੀ ਪੱਕੀ ਮੰਡੀ ਆਉਂਦੀ, ਫਤਿਹਗੜ੍ਹ ਦੀ ਆਉਂਦੀ, ਡੇਰਾ ਕਲਾਨੌਰ, ਠੀਕ ਆ, ਜਿਹੜੀਆਂ ਕੱਚੀਆਂ ਮੰਡੀਆਂ ਨੇ ਜਿੱਦਾਂ ਨਸ਼ਹਿਰੇ ਦੀ ਹੋ ਗਈ, ਬਟਾਲਾ ਗ੍ਰੰਥੀਆਂ ਦੀ ਹੋ ਗਈ, ਕਾਦੀਆਂ ਦੀ ਮੰਡੀਆਂ ਹੋ ਗਈਆਂ, ਇੱਕ ਮਾਰਕੀਟ ਕਮੇਟੀ ਭੰਗ ਹੋਣਾ, ਕਿੰਨਾ ਮੰਡੀ ਸਿਸਟਮ ਜਿਹੜਾ ਖਤਮ ਹੋ ਜਾਣਾ ਹੋਈ, ਤੇ ਜਿਹੜਾ ਸਰਕਾਰ ਸਿੱਧਾ ਇੱਥੇ ਮਾਲਾਂ ਦੀ ਵੀ ਆਣ ਕੇ ਜਿਹੜੇ ਕਿਸਾਨ ਲਾਉਣ, ਕਿਉਂਕਿ ਇਹਨਾਂ ਨੂੰ ਜਿਹੜਾ ਮਾਰਕੀਟ ਯਾਰਡ ਘੋਸ਼ਿਤ ਕਰ ਦਿੱਤਾ ਗਿਆ ਵਾ, ਜਿਹੜਾ ਸਰਕਾਰੀ ਗੋਦਾਮ ਨਾ ਕਦੀ ਮਾਰਕੀਟ ਯਾਰਡ ਘੋਸ਼ਿਤ ਨਹੀਂ ਹੁੰਦਾ, ਤੁਸੀਂ ਪੰਜ ਸੱਤ ਦੇ ਸਰਕਾਰੀ ਗੋਦਾਮ ਵੇਖ ਲਓ, ਵੇਅਰ ਹਾਊਸ ਦੇ ਵੇਖ ਲਓ, ਐਫਸੀਆਈ ਦੇ ਵੇਖ ਲਓ, ਜਿਹੜੇ ਪਹਿਲੇ ਨੇ ਉੱਥੇ ਕਦੀ ਵੀ ਕਿਸਾਨ ਸਿੱਧਾ ਜਾ ਕੇ ਮਾਲ ਆਪਣਾ ਨਹੀਂ ਸੀ ਵੇਚ ਸਕਦਾ, ਮਾਲ ਮੰਡੀ 'ਚੋਂ ਚੁੱਕ ਕੇ ਉੱਥੇ ਲੱਗਦਾ ਸੀ, ਪਰ ਇਹਨਾਂ ਨੂੰ ਸਰਕਾਰ ਨੇ ਜਿਹੜਾ ਮਾਰਕੀਟ ਯਾਰਡ ਘੋਸ਼ਿਤ ਕਰਤਾ ਵਾ, ਨੋਟੀਫਿਕੇਸ਼ਨ ਉਹ ਵਾਪਸ ਮਾਰਕੀਟ ਕਮੇਟੀਆਂ ਦਾ ਹੋਇਆ ਵਾ, ਅਜੇ ਵੀ ਜਿਹੜੀਆਂ ਵਿੱਚੋਂ ਕੁਝ ਮੰਡੀਆਂ ਨੇ ਨਾ ਉਹ ਭੰਗ ਕੀਤੀਆਂ, ਜਿੱਦਾਂ ਨਸ਼ਹਿਰੇ ਦੀ ਮੰਡੀ ਭੰਗ ਆ, ਉਹ ਨਹੀਂ ਜਾਣਾ, ਇਹ ਦੁਬਾਰਾ DCA ਹੋਣਾ ਨੇ ਹੁਕਮ ਕੀਤਾ ਵੀ ਇਹ ਚੱਲਣਗੀਆਂ, ਇਸ ਕਰਕੇ ਇਹ ਜਿਹੜਾ ਪ੍ਰਸਟਾਟ ਆ ਸੈਲੋਨ ਬਾਹਰ ਇਸ ਕਰਕੇ ਕੀਤਾ ਜਾ ਰਿਹਾ ਵੀ ਸਿੱਧਾ ਮਾਲ ਜਿਹੜਾ ਵਾ ਇੱਥੇ ਨਾ ਆਇਆ ਪਾਵੇ, ਇਹਦੇ ਨਾਲ ਰੁਜ਼ਗਾਰ ਜੁੜਿਆ ਹੋਇਆ, ਇਹਦੇ ਨਾਲ ਜਿਹੜਾ ਫ੍ਰੀ ਰਾਸ਼ਨ ਮਿਲਣਾ 80 ਕਰੋੜ ਨੂੰ, ਉਹ ਬਿਲਕੁਲ ਨਹੀਂ ਮਿਲਣਾ, ਕਿਉਂਕਿ ਜਦੋਂ ਸਰਕਾਰੀ ਖਰੀਦ ਹੀ ਨਹੀਂ ਹੈਗੀ ਤੇ ਸਰਕਾਰ ਕਿਵੇਂ ਦਊਗੀ ਫ੍ਰੀ, ਸਰਕਾਰ ਨੇ ਬਿਲਕੁਲ ਨਹੀਂ ਦੇਣਾ, ਸਰਕਾਰ ਨੇ ਪਿੱਛੇ ਸਕੀਮ ਲਿਆਂਦੀ ਹੋਈ ਆ, ਉਹ ਪਿੱਛੇ ਲਗਾਈ ਹੋਈ ਆ ਕਿ 2 ਰੁਪਏ ਦੇ ਹਿਸਾਬ ਨਾਲ ਤੁਸੀਂ ਜਿਹੜੀ ਕੁਇੰਟਲ ਕਣਕ ਲੈਂਦੇ ਹੋ ਉਹ ਤੁਹਾਡੇ ਖਾਤਿਆਂ 'ਚ 200 ਰੁਪਇਆ ਪਾ ਦਾਂਗੇ ਤੇ ਤੁਸੀਂ ਉਹਦਾ ਆਟਾ ਲੈ ਲਿਓ, ਉਹ ਜਦੋਂ ਆਟਾ ਲੈਣ ਜਾਣਗੇ ਦੁਕਾਨ ਤੋਂ ਆਟਾ 50-60 ਰੁਪਏ ਮਿਲਦਾ, ਤੇ ਉਹ ਆਟਾ ਲੈਣ ਗਿਆ ਜਿਹੜਾ ਵਿਅਕਤੀ ਆ, ਹੋ ਸਕਦਾ ਉਹ ਦੁਕਾਨ ਦੇ ਉੱਤੇ ਸ਼ਰਾਬ ਦਾ ਪੈਕ ਵੀ ਵਿੱਚੋਂ ਲਾਵੇ, ਇਸ ਕਰਕੇ ਉਹ ਭੁੱਖਮਰੀ ਦਾ ਸ਼ਿਕਾਰ ਹੋਣਗੇ ਲੋਕ ਬਹੁਤ ਸਾਰੇ। ਇਹ ਮਕਸਦ ਇਹ ਹੈ ਕਿ ਇਹਨਾਂ ਸਾਈਲੋਆਂ ਦਾ ਕੋਈ ਪੱਕਾ ਹੱਲ ਕੀਤਾ ਜਾਏ, ਕਿਉਂਕਿ ਸਰਕਾਰ ਜਦੋਂ ਮਰਜ਼ੀ ਚਾਹੁੰਦੀ ਹੈ ਨੋਟੀਫਿਕੇਸ਼ਨ ਜਾਰੀ ਕਰਕੇ ਮੰਡੀਆਂ ਨੂੰ ਖਤਮ ਕਰਕੇ ਤੇ ਚਲਾਉਣ ਸ਼ੁਰੂ ਕਰ ਦਿੰਦੀ, ਫਿਰ ਜਦੋਂ ਅਸੀਂ ਪ੍ਰੈਸ਼ਰ ਬਣਾਉਂਦੇ ਹਾਂ ਫਿਰ ਇਹਨੂੰ ਵਾਪਸ ਲੈਂਦੇ ਨੇ, ਹੁਣ ਫਿਰ ਇਹਨਾਂ ਵਾਪਸ ਲੈ ਲਿਆ, ਪਰ ਇਹਦਾ ਕੋਈ ਪੱਕਾ ਹੱਲ ਜਾਂ ਤਾਂ ਸਰਕਾਰ ਇਹਨੂੰ ਆਪਣੇ ਕੰਟਰੋਲ 'ਚ ਲਵੇ, ਜੇ ਸਰਕਾਰ ਕੰਟਰੋਲ 'ਚ ਨਹੀਂ ਲੈਂਦੀ ਇਹ ਪੱਧਰੇ ਹੀ ਕਰਨੇ ਪੈਣਗੇ, ਫਿਰ ਹੋਰ ਤੇ ਕੋਈ ਮੈਨੂੰ ਹੱਲ ਲੱਗਦਾ ਨਹੀਂ ਇਹਦਾ, ਫਿਰ ਕੀ ਕਰੀਏ ਆਪਾਂ। ਮੈਨੂੰ ਲੱਗਦਾ ਹੈ ਇਹ ਇੱਕ ਨਿੱਜੀਕਰਨ ਵਾਲੇ ਪਾਸੇ ਇਹਦਾ ਨੁਕਸਾਨ ਹੋ ਸਕਦਾ ਹੈ। ਬਿਲਕੁਲ, ਬਹੁਤ ਵੱਡਾ ਨੁਕਸਾਨ ਹੈ, ਇਸੇ ਕਰਕੇ ਤਾਂ ਪਹਿਲਾਂ ਸਾਰੇ ਲੋਕ ਤੁਰ ਪਏ, ਕਿਉਂਕਿ ਇਹਦਾ ਜਿਹੜਾ ਨੁਕਸਾਨ ਹੈ ਕਿਸਾਨਾਂ ਨੂੰ ਤੇ ਬਾਅਦ ਵਿੱਚ ਹੁੰਦਾ ਹੈ, ਪਹਿਲਾਂ ਆਮ ਲੋਕਾਂ ਨੂੰ ਇਹਦਾ ਨੁਕਸਾਨ ਹੁੰਦਾ, ਕਿਉਂਕਿ ਜਿਸ ਤਰ੍ਹਾਂ ਹੁਣ ਵੇਖ ਲਓ ਹਿਮਾਚਲ 'ਚ ਇਹਨਾਂ ਸੇਬ ਖਰੀਦੇ 20 ਰੁਪਏ ਖਰੀਦ ਕੇ 200 ਰੁਪਏ ਵੇਚੇ, ਆਮ ਲੋਕਾਂ ਨੂੰ ਮਹਿੰਗੇ ਮਿਲੇ, ਸਾਨੂੰ ਤੇ ਕਿਸਾਨ ਤੇ ਸਗੋਂ ਸਮਝ ਚੁੱਕੇ ਆ ਕਿ ਜਿਹੜਾ ਨੁਕਸਾਨ ਸਾਨੂੰ ਹੋਣਾ, ਪਰ ਜਿਨ੍ਹਾਂ ਨੂੰ ਪਹਿਲਾਂ ਨੁਕਸਾਨ ਹੋਣਾ ਵਾ ਉਹਨਾਂ ਨੂੰ ਸਮਝਣ ਦੀ ਲੋੜ ਆ, ਕਿਉਂਕਿ ਆੜ੍ਹਤੀ ਖਤਮ ਹੋਣੇ ਆ, ਲੇਬਰ ਜਿਹੜੀ ਮੰਡੀਆਂ 'ਚ ਖਤਮ ਹੋਣੀਆਂ, ਜਿਹੜੀਆਂ ਛੋਟੀਆਂ ਦੁਕਾਨਾਂ ਮੰਡੀਆਂ ਚੱਲਦੀਆਂ ਉਹ ਖਤਮ ਹੋਣੀਆਂ, ਕਿਉਂਕਿ ਮੰਡੀਆਂ ਹੀ ਖਤਮ ਹੋ ਜਾਣੀਆਂ ਜਦੋਂ, ਤੇ ਸਾਨੂੰ ਤੇ ਇਹ ਨੁਕਸਾਨ ਆ ਕਿ ਜਦੋਂ ਵੱਡਾ ਨੁਕਸਾਨ ਆ ਜਦੋਂ ਸਰਕਾਰ ਵਿੱਚੋਂ ਨਿਕਲ ਜਾਂਦੀ ਆ। ਕਈ ਵਾਰ ਗੱਲ ਹੋਈ ਇਹਨਾਂ ਦੇ ਆਪਣਾ ਨਾਲ, ਉਹ ਕਹਿੰਦੇ ਕਿ ਤੁਹਾਨੂੰ ਕੀ ਨੁਕਸਾਨ ਆ, ਦੇਖੋ ਵੱਡਾ ਨੁਕਸਾਨ ਤੇ ਆ ਜਦੋਂ ਸਰਕਾਰ ਵਿੱਚੋਂ ਨਿਕਲ ਗਈ ਤੇ ਫਿਰ ਆਪਾਂ ਕਿਹਨੂੰ ਪੁੱਛਾਂਗੇ, ਉਹ ਪੰਜਾਬੀ ਦੀ ਸਿੱਧੀ ਗੱਲ, ਕਿਹੜੀ ਮਾਂ ਨੂੰ ਮਾਸੀ ਕਹਾਂਗੇ ਜਦੋਂ ਸਰਕਾਰ ਹੀ ਵਿੱਚੋਂ ਨਿਕਲ ਗਈ, ਤੇ ਅਸੀਂ ਕਿਹਨੂੰ ਜਾ ਕੇ। ਹੁਣ ਮਿੱਲਾਂ ਦਾ ਦੇਖੋ ਕੀ ਹਾਲ ਆ, ਉੱਥੇ ਲਾਈਨਾਂ ਲੱਗਦੀਆਂ ਵਾ, ਲੰਬੀਆਂ ਲੰਬੀਆਂ ਲਾਈਨਾਂ, ਤੇ ਮੇਰੇ ਕਹਿੰਦਾ ਕਿੰਨੇ ਕਿੰਨੇ ਦਿਨ ਕਿਸਾਨ ਉੱਥੇ ਰਹਿੰਦੇ ਆ ਤੇ ਫਿਰ ਕਿਤੇ ਆਪਣਾ ਗੰਨਾ ਉੱਥੇ ਸੁੱਟ ਕੇ ਆਉਂਦੇ ਆ, ਇਹੋ ਹੀ ਹਾਲ ਇੱਥੇ ਹੋ ਜਾਣਾ ਵਾ, ਬਹੁਤ ਲੰਬੀਆਂ ਲਾਈਨਾਂ ਲੱਗ, ਇਹ ਹਜੇ ਗੰਨਾ ਤੇ ਥੋੜੇ ਲੋਕ ਲਾਉਂਦੇ ਨੇ, ਇਹ ਜਿਹੜੀ ਚੀਜ਼ ਖਰੀਦਣ ਨੂੰ ਬਣਾਏ ਗਏ ਨੇ ਉਹ ਤੇ ਬਹੁਤ ਲੰਬੀਆਂ ਲਾਈਨਾਂ ਲੱਗ ਜਾਣੀਆਂ ਵਾ, ਮਹੀਨਾ ਮਹੀਨਾ ਵਾਰੀ ਨਹੀਂ ਆਉਣੀ, ਇੱਥੇ ਲਾਉਣ ਦੀ ਵਾਰੀ ਨਹੀਂ ਆਉਣੀ, ਫਿਰ ਉਸ ਤੋਂ ਬਾਅਦ ਜਿਹੜਾ ਇਹਦੀ ਪੇਮੈਂਟ ਆ, ਪੇਮੈਂਟ ਜੋ ਮਿੱਲਾਂ ਵਾਲੇ ਹਾਲ ਕਰਦੇ ਆ ਉਹੀ ਕਿਸਾਨਾਂ ਦਾ ਹਾਲ ਹੋਣਾ, ਜਦੋਂ ਮਰਜ਼ੀ ਹੋਏਗੀ ਦੇਣਗੇ,
ਹਜੇ ਤੱਕ ਦੋ ਦੋ ਸਾਲ ਬਾਅਦ ਵੀ ਨਹੀਂ ਦਿੰਦੇ, ਉਹ ਵੀ ਲੜਨਾ ਪੈਂਦਾ ਹੈ, ਲੜ ਕੇ ਤੇ ਫਿਰ ਲੈਣੀ ਪੈਂਦੀ ਹੈ ਸਾਨੂੰ। ਉਹੀ ਹਾਲ ਜਿਹੜਾ ਇੱਥੇ ਹੋਣਾ, ਪਰ ਇਹਦਾ ਨੁਕਸਾਨ ਜਿਹੜਾ ਉਹ ਤੇ ਚਲੋ ਅਜੇ ਆਮ ਲੋਕਾਂ ਨੂੰ ਨੁਕਸਾਨ ਨਹੀਂ, ਪਰ ਇਹਦਾ ਆਮ ਲੋਕਾਂ ਨੂੰ ਨੁਕਸਾਨ ਹੋਣਾ, ਕਿਉਂਕਿ ਇੱਥੇ ਕਣਕ ਇੱਥੇ ਉਹ ਚੀਜ਼ ਜਾਣੀ ਹੈ ਕਿ ਜਿਹੜੀ ਆਮ ਗਰੀਬ ਲੋਕ ਬੰਦੇ ਨੂੰ ਜ਼ਰੂਰਤ ਹੈ। ਮੈਂ ਦੇਖਣ ਡਿਆ ਇੱਕ ਦਿਨ ਕਿਸੇ ਨੇ ਵੀਡੀਓ ਪਾਈ ਸੀ, ਇੱਕ ਬੱਚੀ ਛੋਟੀ ਜੀ ਪਾਣੀ ਦੇ ਵਿੱਚ ਭੇ ਕੇ ਰੋਟੀਆਂ ਖਾ ਰਹੀ, ਇੰਨਾ ਦੁੱਖ ਆਇਆ। ਤੇ ਮੈਨੂੰ ਲੱਗਦਾ ਜੇ ਇਹ ਹਾਲ ਹੋ ਗਿਆ ਨਾ ਤੇ ਉਹ ਰੋਟੀ ਪਾਣੀ 'ਚ ਭੇਣ ਨੂੰ ਨਹੀਂ ਲੱਭਣੀ ਹੁੰਦਾ। ਦੇਸ਼ ਵਿਦੇਸ਼ ਦੀਆਂ ਖਬਰਾਂ ਸਭ ਤੋਂ ਪਹਿਲਾਂ ਦੇਖਣ ਲਈ ਪੰਜਾਬੀ ਸਟੇਸ਼ਨ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ। ਫੇਸਬੁੱਕ ਅਤੇ ਇੰਸਟਾਗ੍ਰਾਮ ਉਪਭੋਗਤਾ ਸਾਡੇ ਪੇਜ ਨੂੰ ਲਾਈਕ ਅਤੇ ਫੋਲੋ ਕਰੋ। ਪੰਜਾਬੀ ਸਟੇਸ਼ਨ ਚੈਨਲ ਨੂੰ ਪੱਤਰਕਾਰਾਂ ਦੀ ਜ਼ਰੂਰਤ ਹੈ, ਚਾਹਵਾਨ ਸੰਪਰਕ ਕਰੋ। ਖਬਰਾਂ ਅਤੇ ਇਸ਼ਤਿਹਾਰ ਦੇਣ ਲਈ ਸਾਡੀ ਈਮੇਲ ਅਤੇ ਸਾਡੇ ਨੰਬਰ 9417574552 'ਤੇ ਸੰਪਰਕ ਕਰੋ। ਧੰਨਵਾਦ।